ਸੋ ਸ਼ੋਪਿੰਗ ਵਗੈਰਾ ਤਾਂ ਹੋ ਗਈ ਆਪਣੀ, ਪੀਂਦੇ ਆ ਜੀ ਬੜਾ ਗੱਜ, ਤੁਹਾਡੇ ਕੋਲ ਪੈਸੇ ਹੈਗੇ ਨੇ ਹੁਣ ਤੁਹਾਨੂੰ ਪਿਲਾ ਦੋ। ਆਹ ਦੇਖੋ ਟ੍ਰੈਫਿਕ, ਉੱਧਰ ਲੰਗਰ ਲੱਗਾ ਹੈ ਨਾ ਉਹ ਅੱਗੇ, ਤਦ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ। ਦੇਖੋ ਕੀ ਕਰ ਕਰਨ ਕੀ ਰਿਹਾ, ਮੈਨੂੰ ਪਲਿਆ ਤਾਂ ਤੁਸੀਂ ਯਾਰ ਉੱਧਰ ਹੋਇਓ ਮੈਨੂੰ। ਹੇ ਗਾਇਜ਼ ਵੈਲਕਮ ਟੂ ਮਾਈ ਨਿਊ ਵਲੋਗ, ਅੱਜ ਦੇ ਦਿਨ ਦੀ ਸ਼ੁਰੂਆਤ ਨਵੇਂ ਵਲੋਗ ਨਾਲ ਕਰਨ ਲੱਗੇ ਹਾਂ। ਸੋ ਆਈ ਹੋਪ ਤੁਸੀਂ ਸਾਰੇ ਜਣੇ ਵਧੀਆ ਹੋ ਗਏ, ਅਸੀਂ ਸਾਰੇ ਜਣੇ ਵਧੀਆ। ਅਤੇ ਅੱਜ ਦਾ ਵਲੋਗ ਯਾਰ ਆਪਾਂ ਘਰੇ ਸਟਾਰਟ ਕੀਤਾ ਹੈ ਕਿ ਦੁਕਾਨ 'ਤੇ ਚੱਲਾ ਸੀਗਾ, ਅਤੇ ਮੈਂ ਚੱਲ ਘਰੇ ਸਟਾਰਟ ਕਰ ਲੈਂਦੇ ਹਾਂ ਅੱਜ। ਅਤੇ ਰਾਤੀ ਮੈਂ ਤੁਹਾਨੂੰ ਦੱਸਿਆ ਪਾਰਟੀ ਵਗੈਰਾ 'ਤੇ ਗਿਆ ਸੀਗਾ, ਪਾਰਟੀ ਵਗੈਰਾ ਦੀ ਇੱਕ ਬਰਥਡੇ ਸੀਗਾ ਅਤੇ ਸੈਲੀਬ੍ਰੇਟ ਕਰਨ ਗਿਆ ਸੀਗਾ। ਰਾਤੀ ਆਉਂਦੇ ਆਉਂਦੇ ਕਾਫੀ ਲੇਟ ਹੋ ਗਿਆ ਸੀ, ਅਤੇ ਹੁਣ ਆਪਾਂ ਚੱਲੀਏ ਦੁਕਾਨ 'ਤੇ। ਰੈਡੀ ਸ਼ੈਡੀ ਤਾਂ ਮੈਂ ਹੋ ਗਿਆ ਸੀਗਾ, ਅਤੇ ਹੁਣ ਆਪਾਂ ਮਿਲਦੇ ਹਾਂ ਤੁਹਾਡੇ ਨਾਲ ਦੁਕਾਨ 'ਤੇ ਜਾ ਕੇ। ਸੋ ਹੁਣ ਬੈਕਪੈਕ ਹੋ ਗਿਆ ਅਤੇ ਹੁਣ ਆਪਾਂ ਚੱਲੀਏ ਦੁਕਾਨ 'ਤੇ, ਅਤੇ ਦੁਕਾਨ 'ਤੇ ਜਾ ਕੇ ਤੁਹਾਡੇ ਨਾਲ ਮੈਂ ਮਿਲਦਾ ਵਾਂ। ਯਾਰ ਅੱਜ ਨਾ ਥੋੜ੍ਹਾ ਜਿਹਾ ਮੂਡ ਜਿਹਾ ਓਫ ਜਿਹਾ ਲੱਗਣ ਦਿਆ ਯਾਰ, ਪਤਾ ਨਹੀਂ ਕਿਉਂ। ਪਤਾ ਕੀ ਹੈ, ਲੋਕ ਸੋਚਦੇ ਆ ਕਿ ਮੈਂ ਪਤਾ ਨਹੀਂ ਕਿੰਨਾ ਕੁ ਰਿਚ ਹਾਂ, ਮੈਂ ਖੁਸ਼ ਹਾਂ ਆਪਣੀ ਲਾਈਫ 'ਚ ਜਾਂ ਜ਼ਿੰਦਗੀ 'ਚ ਖੁਸ਼ ਹਾਂ। ਯਾਰ ਪਤਾ ਕੀ ਹੈ, ਦੇਖੋ ਅੰਦਰੋਂ ਪਤਾ ਨਹੀਂ ਹੁੰਦਾ ਕਿਸੇ ਨੂੰ ਕਿੰਨਾ ਕੁ ਬੰਦਾ ਪਰੇਸ਼ਾਨ ਹੈ ਜਾਂ ਦੁਖੀ ਹੈ ਜਾਂ ਸੁਖੀ ਹੈ ਜਾਂ ਜੋ ਵੀ ਹੈ, ਬਟ ਲੋਕ ਜਿਹੜੇ ਜੱਜ ਕਰਦੇ ਆ ਨਾ, ਉਹ ਮੇਰੀ ਇਸ ਵਲੋਗ ਨੂੰ ਵੇਖ ਕੇ ਜੱਜ ਕਰਦੇ ਨੇ ਕਿ ਯਾਰ ਇਹ ਤਾਂ ਅਗਲਾ ਕੰਮ ਕਾਰ ਵਧੀਆ ਚੱਲਦਾ, ਸੁਖੀ ਹੈਗਾ, ਇਹਨੂੰ ਰੋਣ ਦੀ ਆਦਤ ਆ ਜਾਂ ਇਹ ਆ ਜਾਂ ਉਹ ਆ, ਜੋ ਵੀ ਆ ਕੁਛ ਵੀ ਆ, ਬਟ ਪਤਾ ਕੀ ਹੁੰਦਾ, ਰਿਐਲਿਟੀ ਦੇ ਵਿੱਚ ਲੋਕਾਚਾਰੀ ਵਿੱਚ ਹੱਸਣਾ ਪੈਂਦਾ, ਹੋਰ ਜੀ ਹੋਵੇ ਜਾਂ ਨਾ ਹੋਵੇ, ਬਟ ਕੀ ਕਰੀਏ, ਲੋਕਾਂ ਕਰਕੇ ਹੱਸਣਾ ਪੈਂਦਾ, ਦੁਨੀਆਦਾਰੀ ਕਰਕੇ ਨਾ ਹੱਸਣਾ ਪੈਂਦਾ। ਬਾਕੀ ਸੁੱਖ ਦੁੱਖ ਤਾਂ ਸਭ ਨੂੰ ਚਲੋ ਲੱਗੇ ਰਹਿੰਦੇ ਆ, ਮੈਂ ਨਹੀਂ ਦੱਸਦਾ ਉਹ ਮੇਰਾ। ਸੋ ਮਿਲਦਾ ਤੁਹਾਡੇ ਨਾਲ ਮੈਂ ਦੁਕਾਨ 'ਤੇ ਜਾ ਕੇ, ਬਾਈਕ ਵਗੈਰਾ ਕੱਢੀਏ। ਸੋ ਨਾ ਚਿਰ ਲਈ ਵੀ ਸੋ ਦੁਕਾਨ 'ਤੇ ਮੈਂ ਪਹੁੰਚ ਚੁੱਕਾ ਸੀਗਾ, ਅਤੇ ਹੁਣ ਆਪਾਂ ਕਰਾਂਗੇ ਸਫਾਈ, ਅਤੇ ਇਹਦੇ ਨਾਲ ਹੀ ਕਰ ਲੈਣੀ ਆਪਾਂ ਝਾੜ ਫੰਡ। ਅਤੇ ਮਿਲਦਾ ਤੁਹਾਡੇ ਨਾਲ ਬਸ ਸਫਾਈ ਸਫੂਈ ਕਰਕੇ, ਉਹਨਾਂ ਚਿਰ ਲਈ ਵੇਟ। ਸੋ ਦੁਕਾਨ 'ਤੇ ਪਾ ਗਏ ਹਾਂ, ਅਤੇ ਇੱਕ ਦੋ ਜਣੇ ਆਏ ਮੇਰੀ ਦੁਕਾਨ 'ਤੇ, ਕਹਿੰਦੇ ਮੇਰੀ ਨਜ਼ਰ ਨਹੀਂ ਆ ਰਿਹਾ ਕੋ, ਕੀ ਕਰ ਕਰਨ ਕੀ ਰਿਹਾ, ਮੈਨੂੰ ਪਲਿਆ ਤਾਂ ਤੁਸੀਂ ਯਾਰ ਉੱਧਰ ਹੋਇਓ ਮੈਨੂੰ, ਕਹਿੰਦਾ ਗੱਲ ਕਰਨ ਦਿਆ ਜੀ ਸਹੇਲੀ ਨਾਲ, ਕਿਸੇ ਨਾਲ ਗੱਲ ਕਰਨ ਦਿਆ, ਦੱਸਣ ਨਹੀਂ ਦਿਆ। ਚਲੋ ਕੋਈ ਨਾ, ਅਗਲੇ ਦੀ ਮਰਜ਼ੀ, ਤੁਸੀਂ ਦੱਸੋ ਕੀ ਕਰਨ ਦੇ ਜੀ। ਦੇਹਰਾਦੂਨ ਵਾਲਾ ਨੂੰ ਆਈਫੋਨ ਵਾਲਾ ਜੀ, ਕੀ ਹਾਲ ਚਾਲ, ਅੱਜ ਹੈਗੀ ਹੈ ਸ਼ਿਵਰਾਤਰੀ, ਸ਼ਿਵਜੀ ਅਤੇ ਪਾਰਵਤੀ ਜੀ ਦਾ ਵਿਆਹ, ਅਤੇ ਯਾਰ ਕੱਲ੍ਹ ਦਾ ਵਲੋਗ ਮੈਂ ਕੋਈ ਐਂਡ ਨਹੀਂ ਆਇਆ, ਅਤੇ ਯਾਰ ਕੁਛ ਨਾ ਥੋੜ੍ਹੀ ਸੀ ਜਿਹੀ ਨਾ ਪ੍ਰੋਬਲਮ ਆ ਗਈ, ਮੈਂ ਦੱਸ ਨਹੀਂ ਸਕਦਾ। ਕਹਿੰਦੇ ਆ ਨਾ ਹੱਸਦੇ ਚਿਹਰੇ ਹੀ ਵਧੀਆ ਲੱਗਦੇ ਆ, ਰੋਂਦਿਆਂ ਨਹੀਂ ਦਿਖਾਈਦਾ, ਰੋਂਦਿਆਂ ਕੋਈ ਵੇਖਦਾ ਵੀ ਨਹੀਂ ਆ, ਰੋ ਕੇ ਯਾਰ ਕੋਈ ਲੋਕ ਕਹਿੰਦੇ ਚੱਲ ਯਾਰ ਰੋਂਦਾ ਹੀ ਰਹਿੰਦਾ ਵਲੋਗ ਕੇ ਕਰ, ਇਸ ਕਰਕੇ ਹੱਸਦੇ ਰਹੋ। ਅਤੇ ਅੱਜ ਕੀ ਹੈ ਸ਼ਿਵਰਾਤਰੀ, ਅਤੇ ਦੁਕਾਨ 'ਤੇ ਮੈਂ ਗਿਆ ਨਹੀਂ ਅੱਜ, ਮੈਂ ਕਿਹਾ ਚੱਲ ਯਾਰ ਛੁੱਟੀ ਮਾਰਦੇ ਹਾਂ ਅੱਜ, ਅਤੇ ਮੈਂ ਹੁਣ ਚੱਲਾਂ ਥੋੜ੍ਹਾ ਜਿਹਾ ਨਿਸ਼ਾਨ ਦੀ ਦੁਕਾਨ 'ਤੇ, ਤੁਹਾਨੂੰ ਹਜੇ ਦੁਕਾਨ ਦਿਖਾਉਣਾ ਤਾਂ ਕਾਰੋਬਾਰ ਵਿਖਾਉਣਾ, ਅਤੇ ਮਿਲਦਾ ਤੁਹਾਡੇ ਨਾਲ ਮੈਂ ਬਾਜ਼ਾਰ ਜਾ ਕੇ। ਰੈਡੀ ਸ਼ੈਡੀ ਕੀ ਹੋਣਾ, ਮੈਂ ਯਾਰ ਕੱਪੜੇ ਕੁੱਪੜੇ ਪਾਏ ਇੱਦਾਂ ਦੇ ਹੀ, ਅੱਧਾ ਹੀ ਚੱਲ ਜਾਣਾ ਮੈਂ, ਅਤੇ ਮਿਲਦਾ ਤੁਹਾਡੇ ਨਾਲ ਮੈਂ ਥੋੜ੍ਹੀ ਦੇਰ ਤੱਕ, ਸੋ ਨਾ ਚੱਲੀ ਵੇਟ। ਸੋ ਮੈਂ ਯਾਰ ਬਾਜ਼ਾਰ ਆਇਆ ਸੀਗਾ, ਅਤੇ ਬਾਜ਼ਾਰ 'ਤੇ ਮੈਂ ਆ ਗਿਆ ਹਾਂ, ਅਤੇ ਯਾਰ ਮੈਂ ਨਿਸ਼ਾਨ ਵੱਲੋਂ ਵੀ ਹੋਇਆ ਸੀਗਾ, ਤੁਹਾਨੂੰ ਦਿਖਾਇਆ ਨਹੀਂ, ਦਿਖਾਉਂਦਾ ਕਿ ਯਾਰ ਰਸ਼ ਹੀ ਬਹੁਤ ਜ਼ਿਆਦਾ ਹੈਗਾ ਬਾਜ਼ਾਰਾਂ 'ਚ, ਅਤੇ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਹੈ, ਤਦ ਕਰਕੇ ਥੋੜ੍ਹਾ ਜਿਹਾ ਮੈਂ ਸੂਟ ਨਹੀਂ ਕਰ ਪਾਇਆ। ਬਾਕੀ ਦੇਖਦਾ ਯਾਰ ਕੀ ਕਰਨਾ, ਫਿਲਹਾਲ ਤਾਂ ਕੋਈ ਯਾਰ ਅਰੇਂਜਮੈਂਟ ਨਹੀਂ ਨਜ਼ਰ ਆ ਰਿਹਾ, ਲੰਗਰ ਵਗੈਰਾ ਲੱਗੇ ਨਾ ਉਹਦੇ ਕਰਕੇ।
ਲੰਗਰ ਵਗੈਰਾ ਬਹੁਤ ਜ਼ਿਆਦਾ ਲੱਗੇ ਆ ਅਤੇ ਤਦ ਕਰਕੇ ਯਾਰ ਮਤਲਬ ਕਿ ਭੀੜ ਵਾਲੇ ਲੱਗ 'ਚ ਮੈਂ ਸ਼ੂਟ ਨਹੀਂ ਕਰ ਪਾ ਰਿਹਾ ਕਿਉਂਕਿ ਐਵੇਂ ਕਿਸੇ ਨੇ ਫੋਨ ਖੋਲਿਆ ਕੀ ਫਾਇਦਾ। ਬਾਕੀ ਦੇਖਣਾ ਤੁਹਾਨੂੰ ਛੋਟੀ ਮੋਟੀ ਸਲਿੱਪ ਐਡ ਕਰ ਦਿੰਦਾ ਕਿਤੇ ਰੁਕ ਕੇ। ਆਹ ਦੇਖੋ ਟ੍ਰੈਫਿਕ ਉੱਧਰ ਲੰਗਰ ਲੱਗਾ ਹੈ ਨਾ ਉਹ ਅੱਗੇ, ਤਦ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਯਾਰ ਹੋ ਗਈ ਹੈ। ਐਸੇ ਕਰਕੇ ਮੈਂ ਸ਼ੂਟ ਘੱਟ ਕਰਦਾ ਪਿਆ। ਚਲੋ ਮਿਲਦਾ ਤੁਹਾਡੇ ਨਾਲ ਅੱਗੇ ਜਾ ਕੇ। ਸੋ ਘਰ ਆ ਗਿਆ ਸੀਗਾ ਮੈਂ ਅਤੇ ਟਾਈਮ ਵੱਧ ਹੋ ਗਿਆ ਅਤੇ ਫਿਲਹਾਲ ਮੈਂ ਚੱਲਾ ਘੁੰਮਣ। ਟਾਈਮ 5:00 ਆ ਅਤੇ ਮੈਂ ਰੈਡੀ ਹੋ ਗਿਆ ਸੀਗਾ। ਹੁਣ ਮੈਂ ਚੱਲਾ ਸੀ ਗੱਲਬਾਤ ਅਨਮੋਲ ਅਤੇ ਨਾਲ ਨਿਸ਼ਾਨ ਚੱਲਾ, ਬਾਕੀ ਦੇਖਦੇ ਹਾਂ ਜਾ ਕੇ ਦੱਸਦੇ ਹਾਂ ਤੁਹਾਨੂੰ। ਸੋ ਘਰ ਦੀ ਨਿਕਲ ਚੁੱਕੇ ਸੀਗੇ ਅਤੇ ਫਿਲਹਾਲ ਆਪਾਂ ਪੁੱਲ ਦੇ ਲਾਗੇ ਗਏ ਹਾਈ ਜੀ 'ਤੇ ਅਤੇ ਅਲਫਾ ਵਾਲ ਨੂੰ ਜਾ ਰਹੇ ਹਾਂ। ਬਾਕੀ ਜਾ ਕੇ ਦੇਖਦੇ ਹਾਂ, ਦੱਸਦੇ ਹਾਂ ਤੁਹਾਨੂੰ ਜਾ ਕੇ। ਸੋ ਆਪਾਂ ਪਹੁੰਚ ਚੁੱਕੇ ਹਾਂ ਅਤੇ ਬਾਕੀ ਦੇਖਦੇ ਹਾਂ, ਤੁਹਾਨੂੰ ਅੰਦਰ ਬਹਿ ਕੇ ਦਿਖਾਉਂਦੇ ਹਾਂ। ਨੈਕਸਲ ਅੰਮ੍ਰਿਤਸਰ ਮਾਲ ਅੰਦਰ ਜਾ ਕੇ ਮਿਲਦੇ ਹਾਂ ਤੁਹਾਡੇ ਨਾਲ। ਸੋ ਅੰਦਰ ਤਾਂ ਆ ਗਏ ਸੀਗੇ ਆਪਾਂ ਮੋਲ ਦੇ ਅਤੇ ਬਾਕੀ ਦੇਖਦੇ ਹਾਂ। ਕਿੱਥੇ ਜਾਣਾ ਜੀ? ਫੋਰਐਵਰ 'ਚ ਵੂਮੈਨ ਡੇ, ਉਹ ਅੱਜ ਵੂਮੈਨ ਡੇ ਹੈਗਾ ਜੀ, ਸਾਨੂੰ ਅੱਜ ਪਤਾ ਲੱਗਾ ਵੂਮੈਨ ਡੇ ਹੈਗਾ। ਆਪਾਂ ਤਾਂ ਸਮਝੇ ਸ਼ਿਵਰਾਤਰੀ ਹੁੰਦੀ, ਇਹਦੇ 'ਤੇ ਵੂਮੈਨ ਡੇ ਵੀ। ਨਿਸ਼ਾਨ ਪਹਿਲੇ ਦੱਸੀ ਲੇਡੀਜ਼ ਕੱਪੜੇ ਲੈਣੇ ਸੀ ਕਿ ਜੈਂਟਸ? ਇਹਨੂੰ ਕੋਈ ਪਿੱਛੇ ਲੇਡੀਜ਼ ਲੈਣੇ ਕਿ ਜੈਂਟਸ? ਪਤਾ ਨਹੀਂ ਯਾਰ ਕਿੱਧਰ ਕਿੱਧਰ ਵੜਾ ਮੈਂ। ਚਲੋ ਦੇਖਦੇ ਹਾਂ ਜੀ, ਆ ਗਈ ਪਾਤ ਗਈ ਜੀ ਨਾ ਪਹੁੰਚਾ। ਠੀਕ ਹੈਗਾ ਇਹਨਾਂ ਦਾ 34 36 ਹੈਗੀ ਹੈ, ਠੀਕ ਹੈਗੀ ਰੇਟ। ਅਸੀਂ ਤਾਂ ਸ਼ੋਪਿੰਗ ਕਰ ਰਹੇ ਹਾਂ, ਹੁਣ ਜੇ ਤੁਹਾਡੇ ਕੋਲ ਪੈਸੇ ਹੈਗੇ ਤਾਂ ਕਰਵਾ। ਸ਼ੋਪਿੰਗ ਕਰ ਰਹੇ ਹਾਂ ਆਪਾਂ, ਉਹ ਕੋਈ ਪੀਂਦੇ ਆ ਜੀ ਬੜਾ ਕੱਚ। ਤੁਹਾਡੇ ਕੋਲ ਪੈਸੇ ਹੈਗੇ ਨੇ, ਹੁਣ ਤੁਹਾਨੂੰ ਪਿਲਾ ਦੇਵਾਂ, ਤੁਹਾਡੀ ਖਤਮ ਹੋਣ ਵਾਲੀ ਹੈ। ਪੜ੍ਹ ਨਹੀਂ ਯਾਰ, ਗੱਡੀ 'ਚ ਵੇਚਾਂਗੇ। ਸ਼ੋਪਿੰਗ ਵਗੈਰਾ ਤਾਂ ਆਪਾਂ ਕਰ ਲਈ ਹੈ, ਬਾਕੀ ਵੇਖੋ ਪੈਂਟਾਂ ਫੋਨ ਵੀ ਆ ਗਿਆ। ਅਮਿਤ ਸੋ ਸ਼ੋਪਿੰਗ ਵਗੈਰਾ ਤਾਂ ਹੋ ਗਈ ਆਪਣੀ। ਸੋ ਘੁੰਮ ਫਿਰ ਕੇ ਆਪਾਂ ਗਏ ਹਾਂ ਬਾਹਰ ਅਤੇ ਫਿਲਹਾਲ ਆਪਾਂ ਚੱਲੀਏ ਹੁਣ ਘਰ। ਕਹਿੰਦਾ ਮੇਰਾ 2000 ਰੁਪਇਆ ਖਰਚਾ ਦਿੱਤਾ। ਆਹ ਕਿੰਨੇ ਪੈਸੇ ਲੈਣੇ ਸੀ ਇੱਥੋਂ ਉਹਨਾਂ ਦੇ? ਗੱਡੀ ਕਿੱਥੇ ਲਾਈ ਆ? ਉਹ ਲੱਗੀ ਆ, ਉਹ ਸਾਡੀ ਦੂਰੇ ਨਜ਼ਰ ਆ ਜਾਂਦੀ ਆ। ਆਏ ਹਾਂ ਸ਼ੂਜ ਲੈਣ ਰੱਖਦੇ ਤੋਂ, ਬਟ ਮਿਲੇ ਨਹੀਂ ਯਾਰ ਜਿਹੜੇ ਮੈਂ ਪਸੰਦ ਕਰਦਾ ਨਾ ਚੀਜ਼, ਉਹ ਕਦੀ ਨਹੀਂ ਮਿਲਦੀ ਹੁੰਦੀ। ਚਲੋ ਚੱਲੀਏ ਘਰ, ਮਿਲਦੇ ਆ ਘਰੇ ਜਾ ਕੇ। ਹੁਣ ਮੈਂ ਆ ਗਿਆ ਸੀਗਾ ਘਰ ਅਤੇ ਕੱਪੜੇ ਵਗੈਰਾ ਤਾਂ ਮੈਂ ਚੇਂਜ ਕਰ ਲਏ ਸੀਗੇ, ਹੁਣ ਲੱਗਾ ਮੈਂ ਨੀਨੀ ਕਰਨ। ਸੋ ਮੈਂ ਇਸ ਵਲੋਗ ਨੂੰ ਇੱਥੇ ਐਂਡ ਕਰਦਾ, ਕੁਛ ਮੈਂ ਖਾਸ ਯਾਰ ਦਿਖਾ ਨਹੀਂ ਪਾਇਆ, ਸੋਰੀ। ਅਤੇ ਮਿਲਦੇ ਆਪਾਂ ਨੈਕਸਟ ਵਲੋਗ ਨਾਲ। ਸੋ ਟੇਕ ਕੇਅਰ, ਬਾਏ।